हेल्दी चाट। हाँ जी गाइस, सत श्री अकाल, की हाल चाल, ठीक ठाक हो सारे? तुम खुशी देख रहे हो पिछले ब्लॉग के स्टार्टिंग दे यार, तो एंड तक जाते हैं। बैंड बज गई पिछले ब्लॉग जी, तुम देखे कि आप एक टेंट बाय किया, दो स्टूल बाय किए, तो हो जो कैंपिंग का समान ही जरूरी जरूरी वो बाय कर रहे, जो समान नहीं मिले वो असी अज के ब्लॉग के बाय करा। वेलकम बैक टू चैनल गाइस, आई होप तुम सारे कैंड हो। कल सवेरे 5 बजे पहाड़ा जिते असं जा रहे, जी लोकेशन जा रहे हैं उधर नू निकलन दा प्लान है जी। तो अज शाम तक जिहड़ा भी समान चाहिए वा ग्रोसरी, तो क्योंकि कैंपिंग वगैरह करनी आ, टेंट तो ले लिया होया वा, होर जिहड़ा जरूरी समान आ, सो वह सारा अज दे ब्लॉग च आपां बाय करांगे। सो तुसी ब्लॉग नू देखो लास्ट तक। सो जिथे आपां जा रहे हैं यार, वह जगह का इश्क आ, बाकी तुहानू आने वाले ब्लॉग च ही पता लग जूगा। सो स्टे ट्यून्ड, चैनल नू सबसक्राइब कर दो, ब्लॉग स्किप ना करिया करो, ब्लॉग पूरा देखिया करो, तो जे कोई एक अद्धी ऐड आ भी जाए तो देख लिया करो यार, बहुत बहुत शुक्रिया तुहाडा। तो चलो हम चलते फटाफट, टाइम हो गया जी दोपहर दे 1:30, तो मौसम अंबरसर का थोड़े थोड़े बदल है ने, पर धुप भी कड़ाकी आ, 36 डिग्री आ। लो भी मित्रों, सिलेंडर वाला तो मसला अपना सॉर्ट हो चुका जी, ये आप 2 किलो गैस भरा ली हुई है, तो नाल भाजी हमने नेका पिन्ना भी दी हुई, बाई चांस जो बंद हो जाए चले ना, सो वो भी सारा एडजस्टमेंट कर लेंगे। तो हूँ आप जाना ग्रोसरी बाय करने वास्ते, हाँ जी, तो थोड़ी बहुत दवाइया भी लैनिया ने, जिम्मे कि इनो हो गई, पहला गाड़ी चालू करो प्लीज। हेलो सर, गर्मी ऑटो तो लाता है, और गल करो गाड़ी। हाँ जी, हूँ आप जाना ग्रोसरी लेने वास्ते, हाँ जी, और की समान लेना वा, और आप दवाइया, दो स्टेप लेना, एक डार्लिंग, दो स्टेप लेना के बारे में यार, एक मिनट गल होंदी है ना, आगे मेडिसिन दवाइयां, हां दवाई लेनी, थोड़ी बहुत बुखार बुखार दियां ओदियां हो गए, मोशन सिकनेस दियां हो गईयां, ते सलाइयां लेनियां, बाज लेने आ, ते परना परना नहीं लेना, पानी दी बोतल लेनियां ने 5-5 लीटर वालियां, क्योंकि यार जिथे असीं जा रहे हैं ट्रिप बहुत ज्यादा एडवेंचरस होने वाली आ, सो फुल तैयारी ना चलिए। इत्थे कोई वधिया है अंकल? छोटो वधिया, चाइना दा चाकू हो सकदे की? चाइना दा यकीन कर सकदे आ। हुण आ गया जी लॉरेंस रोड डी मार्ट ग्रोसरी बाय करने वास्ते। यार लॉरेंस रोड ते ना पार्किंग का बड़ा इशू हुंदा वा, सो आपां अंदर जी करके गड्डी पार्क कर दित्ती हुई है, तो हुण चलते हैं डी मार्ट। तो मित्रों डी मार्ट पहुँच चुके हैं, साडा प्लान हैगा 7 दिनों का, ठीक है जी, उस हिसाब नाल जी 7 दिन कैंपिंग करनी पई, उहदे बाद जिन्ना समान चाहिए वा वह लै लो, क्योंकि यार खाण पीन का समान तो जिन्ना ज़्यादा होना ही घट्ट। एक आप लेना बटर, समान हूँ सारा वड्डी ट्रोली से ट्रांसफर हो रहा वा, अदू इन्हें मैगी तो जरूरी है, नहीं हो ला स्पेशल मसाला स्पाइसी यमी, अदू 5 पैकेट ये भी ट्राई करेंगे यार। चलो राइस वेख के ऐसा किरा किरा दिल करते तक रहना, एक फ्लोर से तो आप शॉपिंग कर लिए जी, हम दूजे फ्लोर से चलने हैं। लो सर घूमना चल समान इतना समान है, आप विंड शीटर बाय कर लिया है जी, यदि बहुत लोड पेगी। हाँ तो हूँ हमारी जी बिल करवा दी, आ सारा आप समान बाय किया वा, 2 घंटे लग गए यार, बुरे हाल हो गया, तो हूँ बिल कराइए। लो जी फाइनली बिल हो चुके, तो बिल बनया जी अपना 3000। चलो
ਸੋ ਫਾਈਨਲੀ ਸ਼ੋਪਿੰਗ ਸਾਰੀ ਡਨ ਹੋ ਚੁੱਕੀ ਆ ਪਰ ਜਿਹੜਾ ਜ਼ਰੂਰੀ ਸਮਾਨ ਸੀ ਦੁੱਧ ਚਾਹ ਪੱਤੀ ਕੌਫੀ ਅਤੇ ਹੋਰ ਦੋ ਤਿੰਨ ਆਈ ਚੀਜ਼ਾਂ ਨੇ ਪਾਣੀ ਪਾਣੀ ਦੀਆਂ ਬੋਤਲਾਂ ਪੰਜ ਪੰਜ ਲੀਟਰ ਵਾਲੀਆਂ ਉਹ ਰਹਿ ਗਈਆਂ ਨੇ ਜਿਹੜਾ ਜ਼ਰੂਰੀ ਸਮਾਨ ਸੀ ਮੋਸਟ ਇੰਪੋਰਟੈਂਟ ਸਮਾਨ ਸੀ ਉਹ ਹਲੇ ਰਹਿ ਗਿਆ ਹੋਇਆ ਬਾਕੀ ਸਾਰੀ ਸ਼ੋਪਿੰਗ ਕਰ ਲਈ ਹੋਈ ਆ 3000 ਦੀ ਗਰੋਸਰੀ ਆਈ ਆ ਅਤੇ ਹਲੇ ਇਹ ਸਿਰਫ ਚੱਲੂਗੀ ਇਹ ਜਿਸ ਤਰ੍ਹਾਂ ਮੈਨੂੰ ਲੱਗਦਾ ਨਾ ਚਾਰ ਪੰਜ ਦਿਨ ਆਪਾਂ ਨੂੰ ਫਿਰ ਵੀ ਉੱਥੇ ਜਾ ਕੇ ਕੋਈ ਨਾ ਕੋਈ ਚੀਜ਼ ਬਾਏ ਕਰਨੀ ਪੈਣੀ ਪਰ ਫਿਰ ਵੀ ਆਪਾਂ ਯਾਰ ਆਪਣਾ ਸਮਾਨ ਤਾਂ ਲੈ ਕੇ ਚੱਲੀਏ ਸੋ ਪੂਰੀ ਕੈਂਪਿੰਗ ਦੀ ਤਿਆਰੀ ਆਪਾਂ ਕਰਕੇ ਜਾ ਰਹੇ ਹਾਂ ਇਹ ਕੈਂਪਿੰਗ 'ਤੇ ਜਾਣਾ ਕਿਤੇ ਸੌਖਾ ਥੋੜ੍ਹਾ ਨਾ ਯਾਰ ਦੇਖਣਾ ਸੌਖਾ ਵਾ ਬਸ ਸੋ ਉਹ ਤੁਹਾਡੇ ਲਈ ਆਪਾਂ ਆਸਾਨ ਕਰ ਰਹੇ ਹਾਂ ਤੁਸੀਂ ਦੇਖ ਰਹੇ ਹੋ ਅਤੇ ਬਸ ਇੰਜੋਏ ਕਰੋ ਤੁਹਾਨੂੰ ਹੈਲਪ ਹੋਊਗੀ ਯਾਰ ਯਾਰ ਅੱਜ ਪਤਾ ਲੱਗ ਗਈ ਘਰ ਦੇ ਰਾਸ਼ਨ ਲੈਣ ਜਾਂਦੇ ਆ ਕਿੰਨਾ ਖੱਪਦੇ ਹੋਣੇ ਯਾਰ ਹੋਏ ਹੋਏ ਫਿਰ ਵੀ ਚੀਜ਼ਾਂ ਰਹਿ ਜਾਂਦੀਆਂ ਆਪਾਂ ਕਹਿੰਦੇ ਮੰਮੀ ਤੂੰ ਆ ਨਹੀਂ ਲਿਆਂਦਾ ਉਹ ਨਹੀਂ ਲਿਆਂਦਾ ਹੈ ਨਾ ਮੱਤ ਵੱਜ ਗਈ ਯਾਰ 2 ਘੰਟੇ ਲੱਗ ਗਏ ਸਾਨੂੰ ਸ਼ੋਪਿੰਗ ਕਰਨ 'ਚ ਅਤੇ ਚੱਲਦਾ ਸਮਾਨ ਕੋਈ ਨਹੀਂ ਲਿਆ ਸਾਰਾ ਖਾਣ ਪੀਣ ਦਾ ਹੀ ਬਿਸਕੁਟ ਨਮਕੀਨ ਯੇ ਵੋ ਹੁਣ ਚੱਲੀਏ ਗੱਡੀ ਲੈ ਕੇ ਸਮੈਲ ਆਉਂਦੀ ਨਾ ਹਾਂ ਸਿਲੰਡਰ ਸਮੈਲ ਆ ਰਹੀ ਬੁੱਗੇ ਡਿੱਗੀ ਦੇ ਕੱਲ੍ਹ ਵਾਲਾ ਸਮਾਨ ਪਿਆ ਵਾ ਇਹ ਬੈਗ ਬੂਗ ਨਹੀਂ ਕੋਈ ਦਿੰਦੇ 18 ਰੁਪਏ ਦਾ ਕੀ ਲਫਾਫਾ ਹਾਂ ਯਾ ਤੇ ਰੱਖ ਲਈ ਕਿੱਧਰ ਰੱਖਣਾ ਹੈ ਇਸ ਰੱਖ ਲਓ ਗੱਡੀ ਸਾਫ਼ ਹੀ ਆ ਖਾਣ ਪੀਣ ਸਾਰਾ ਸਮਾਨ ਉੱਤੇ ਅਤੇ ਇੱਦਾਂ ਦੇ ਟਿਸ਼ੂ ਵਗੈਰਾ ਸਾਰੇ ਥੱਲੇ ਅੱਜ ਦੀ 50% ਸ਼ੋਪਿੰਗ ਡਨ ਹੋਈ ਆ ਸਭ ਖਾਣ ਪੀਣ ਦਾ ਸਮਾਨ ਜੀ ਚੰਗਾ ਖਾਣ ਪੀਣ ਦਾ ਕੋਈ ਵੀ ਨਹੀਂ ਇੰਨਾ ਕੋਈ ਵੀ ਨਹੀਂ ਅਤੇ ਹੁਣ ਆਏ ਹਾਂ ਜੀ ਕੰਪਨੀ ਬਾਗ ਪਿਆਸ ਬਹੁਤ ਜ਼ਿਆਦਾ ਲੱਗੀ ਸੀ ਅਤੇ ਮੈਂ ਕਿਹਾ ਨਿੰਬੂ ਪਾਣੀ ਪੀਤਾ ਜਾਵੇ ਕਿਆ ਹਾਲ ਚਾਲ ਹੈ ਭਈਆ 3 ਗਲਾਸ ਬਣਾ ਦਿਓ ਯਾਰ ਬੜੀਆ ਸੇ ਲੈਮਨ ਬਣਾ ਦਿਓ ਲੈਮਨ ਕਿ ਨਿੰਬੂ ਪਾਣੀ ਲੈਮਨ ਆ ਹੁੰਦੀ ਨਾ ਲੈਮਨ 3 ਹਰਸ਼ ਤੋਂ ਪੁੱਛ ਕੇ ਦੁੱਧ ਪਨੀਰ ਵਾਲੀ ਵੇਲ ਪੂੜੀ ਨਾ ਉਧਰਲੀ ਸਾਈਡ ਇਹ ਤਾਂ ਦੂਸਰੀ ਪ੍ਰੋਟੀਨ ਵਾਲੀ ਆ ਸਪਰਾਊਟ ਅਨਾਰ ਇੱਧਰ ਪਾਈਨਐਪਲ ਇੱਧਰ ਇੱਕ ਬਣ ਰਹੀ ਹੈ ਜੀ ਹੈਲਦੀ ਚਾਟ ਆਹ ਬਦਾਮ ਵੀ ਭਿਉਂ ਕੇ ਰੱਖੇ ਹੁੰਦੇ ਇਹਨਾਂ ਨੇ ਗੈਸ ਪੂਰੀ ਦੇਖਣ 'ਚ ਕਿੰਨੀ ਘੈਂਟ ਲੱਗਦੀ ਹੈ ਯਾਰ ਡਾਇਟ ਚਾਟ ਈਟ ਨੈਚੁਰਲ ਬਦਾਮ ਦੇ ਦਿਓ ਬਸ ਯਾਰ ਇੱਕ ਮਿੰਟ ਸਨੈਪਚੈਟ ਤਾਂ ਪਾ ਲਈਏ ਹੁਣ ਆਏ ਜੀ ਅਸੀਂ ਸਾਡੇ ਸੇਠ ਜੀ ਕੋਲ ਥੋੜ੍ਹਾ ਜਿਹਾ ਸਮਾਨ ਲੈਣ ਵਾਸਤੇ ਯਾਰ ਇੱਕ ਤਾਂ ਆਹ ਵਾ ਏ ਸੀ ਚਾਰਜਰ ਹੈ ਭਾਜੀ ਡੀ ਸੀ ਅਤੇ ਨਾਲ ਇੱਕ ਆ ਲਾਈਟਰ ਆ ਯਾਰ ਜਿਹੜਾ ਕਿ ਬਹੁਤ ਕੰਮ ਆਉਣ ਵਾਲਾ ਅਤੇ ਇੱਕ ਆ ਗੋਪਰੋ ਮਾਊਂਟ ਆ ਭਾਅ ਜੀ ਇੱਕ ਮਿੰਟ ਫੜਿਓ ਇਹਨਾਂ ਸਾਰਿਆਂ ਤੋਂ ਮੋਸਟ ਇੰਪੋਰਟੈਂਟ ਚੀਜ਼ ਉਹ ਇੱਧਰ ਆ ਇਹ ਹੈਗੀ ਹੈ ਜੀ ਪੈਨ ਡਰਾਈਵ ਜਿਹ 'ਚ ਸਾਰਾ ਵਲੋਗ ਦਾ ਡਾਟਾ ਸਟੋਰ ਹੋਏਗਾ ਮੇਰੇ ਕੋਲ ਹੈਗੀ ਹੈ ਯਾਰ ਇੱਕ ਪਰ ਉਹ ਖਰਾਬ ਹੋ ਗਈ ਆ ਉਹਦੇ 'ਤੇ ਹੋਈ ਸਰਵਿਸ ਸੈਂਟਰ ਰਿਪੇਅਰ ਵਾਸਤੇ ਅਤੇ ਉਨੀ ਦਰਾਜ਼ ਯੂਜ਼ ਕਰਾਂਗੇ ਸੋ ਥੈਂਕ ਯੂ ਸੇਠ ਜੀ ਬੜੇ ਦਿਨਾਂ ਬਾਅਦ ਮਿਲ ਰਹੇ ਹਾਂ ਸੋ 70% ਸ਼ੋਪਿੰਗ ਤਾਂ ਡਨ ਹੋ ਗਈ ਹੈ ਜੀ ਆ ਜਿਹੜਾ ਜ਼ਰੂਰੀ ਸਮਾਨ ਸੀ ਇਹ ਔਨਲਾਈਨ ਮਿਲਣਾ ਸੀ ਤਾਂ ਕਰਕੇ ਆਇਆ ਭਰਾਵਾ ਤੁਹਾਡਾ ਜੀ ਨਹੀਂ ਲੱਗਦਾ ਹੋਰ ਇਹ ਟਾਈਮ ਲੱਗ ਜਾਂਦਾ ਯਾਰ ਸਮਾਨ ਨਹੀਂ ਲੱਗਦਾ ਤੁਹਾਡਾ ਡਾਲਿੰਗੇ ਉਹੀ ਚਾਰਜਰ ਹਾਂ ਇਹਦੇ ਵਿੱਚ ਆਪਾਂ ਲੈਪਟਾਪ ਵੀ ਚਾਰਜ ਕਰ ਸਕਦੇ ਨਾ ਆਪਣਾ ਓਕੇ ਆ ਦੇਖੋ ਲੈਪਟਾਪ ਤੇ ਨਾਲ ਇਹ ਹੈਗਾ ਜੀ ਲੈਪਟਾਪ ਮੈਂ ਆਪਣਾ ਲੈ ਜਾਊਂਗਾ ਨਾ ਨਾਲ ਇਹ ਗੋਪਰੋ ਮਾਊਂਟ ਆ ਯਾਰ ਜਿਹੜਾ ਆਹ ਲੱਗਾ ਹੋਇਆ ਨਾ ਇਹ ਲੱਥਣਾ ਨਹੀਂ ਆ ਸੋ ਜਿਹੜੀ ਗੱਡੀ ਆਪਾਂ ਦੂਜੀ ਲੈ ਕੇ ਜਾਣੀ ਆ ਇਹ ਉਹਦੇ ਵਿੱਚ ਮਾਊਂਟ ਕਰਾਂਗੇ ਅਤੇ ਲਾਈਟਰ ਵੀ ਆ ਗਿਆ ਹੋਇਆ ਆਪਣੇ ਕੋਲ ਚਲੋ ਹੁਣ ਸਮਾਨ ਕੀ ਰਹਿ ਗਿਆ ਇੱਕ ਮੈਡੀਸਨ ਰਹਿ ਗਈਆਂ ਵਾ ਦੁੱਧ ਵਗੈਰਾ ਦੁੱਧ ਰਹਿ ਗਿਆ ਵਾ ਪਾਣੀ ਦੀਆਂ ਬੋਤਲਾਂ ਲਓ ਜੀ ਪਾਣੀ ਦੀਆਂ ਬੋਤਲਸ ਵੀ ਸਾਨੂੰ ਮਿਲ ਚੁੱਕੀਆਂ ਨੇ ਜੀ 5 ਲੀਟਰ ਵਾਲੀਆਂ ਰੋਕਿਨ ਬੋਤਲ ਡਨ ਅਤੇ ਅਮੁਲ ਮੋਤੀ ਜਿਹੜਾ ਦੁੱਧ ਆਪਾਂ ਲੱਭ ਰਹੇ ਸੀ ਉਹ ਵੀ ਮਿਲ ਗਿਆ ਉਹ ਦੇਖੋ ਆ ਰਿਹਾ ਇਹਦਾ ਫਾਇਦਾ ਇਹ ਹੁੰਦਾ ਕਿ ਯਾਰ 2-3 ਮਹੀਨੇ ਚੱਲ ਜਾਂਦਾ ਵਾ ਸੋ ਰੋਜ਼ 1 ਪੈਕਟ ਖੋਲ੍ਹਿਆ ਕਰਾਂਗੇ ਚਾਹ ਜਾਂ ਕੌਫੀ ਬਣਾਇਆ ਕਰਾਂਗੇ ਅਤੇ ਖਤਮ ਜੇ 1 ਲੀਟਰ ਵਾਲੇ ਹੁੰਦੇ ਯਾਰ ਉਹ ਵੇਸਟ ਹੋਣਾ ਸੀ ਸੋ ਇਹ ਵਧੀਆ ਵਾ ਇਹ ਆਈ ਥਿੰਕ ਹਾਂ 450 ml ਹੁੰਦਾ ਇਹ ਪ੍ਰਾਈਜ਼ ਵੀ 30 ਰੁਪੀਸ ਆ ਆ ਠੀਕ ਆ ਹੈਲੋ ਅਤੇ ਮਿੱਤਰੋ ਸ਼ੋਪਿੰਗ ਆਪਣੀ ਆਲਮੋਸਟ ਡਨ ਹੋ ਚੁੱਕੀ ਆ ਬਸ 2-4 ਆਈਟਮਾਂ ਰਹਿੰਦੀਆਂ ਨੇ ਉਹ ਹੁਣ ਜਦੋਂ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਵਾਂਗੇ ਵਾਪਸੀ ਟਾਈਮ ਲੈ ਆਵਾਂਗੇ ਅਤੇ ਇੱਧਰ ਆਪਾਂ ਸਾਰਾ ਸਮਾਨ ਸੋਟ ਕਰ ਰਹੇ ਹਾਂ ਪੋਲਥੀਨ 'ਚ ਪਾ ਰਹੇ ਹਾਂ ਆਹ ਪੈਟਰੋਲ ਦੀ ਕੈਨੀ ਲਿਆਂਦੀ ਤਾਂ ਕਿਸੇ ਹੋਰ ਕੰਮ ਸੀ ਪਰ ਹੁਣ ਆਪਾਂ ਆਪਣੀ ਗੱਡੀ 'ਚ ਪਾਵਾਂਗੇ ਅਤੇ ਚੰਡੀਗੜ੍ਹ ਤੱਕ ਆਪਾਂ ਬਲੀਨੋ ਲੈ ਕੇ ਜਾਵਾਂਗੇ ਅਤੇ ਅੱਗੇ ਜਾ ਕੇ ਫਿਰ ਸਾਨੂੰ ਦੂਜੀ ਗੱਡੀ ਮਿਲੂਗੀ
ਸੋਨਾ ਜਿਹੜਾ ਪੈਟਰੋਲ ਆ ਚਾਰ ਪੰਜ ਜਣਾਂ ਦਾ ਲਿਆ ਕੇ ਰੱਖਿਆ ਸੀ ਹੁਣ ਆਪਾਂ ਬਲੀਨੋ ਚ ਪਾਵਾਂਗੇ ਇਹ ਕੈਨੀ ਵੈਸੇ ਵੀ ਆਪਾਂ ਬਾਈ ਕਰਨੀ ਸੀ ਕਿਉਂਕਿ ਜਿਹੜੀ ਸਾਨੂੰ ਅੱਗੇ ਗੱਡੀ ਮਿਲਨੀ ਆ ਉਹ ਡੀਜ਼ਲ ਆ ਸੋ ਇਹਦੇ ਵਿੱਚ ਡੀਜ਼ਲ ਭਰਾ ਕੇ ਰੱਖਾਂਗੇ ਬੈਕਅਪ ਲਈ रोड ना दियो चल चल ਸੋ ਮਿੱਤਰੋ ਸ਼ੋਪਿੰਗ ਤਾਂ ਡਨ ਹੋ ਚੁੱਕੀ ਹੈ ਜੀ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਸੀ ਉਹ ਵੀ ਟੇਕ ਆਏ ਹਾਂ ਅਤੇ ਹੁਣ ਬਸ ਘਰ ਜਾ ਕੇ ਪੈਕਿੰਗ ਕਰਨੀ ਰਹਿ ਗਈ ਆ ਟਾਈਮ ਉਹ ਦੇਖੋ 9 ਵੱਜ ਗਿਆ ਰਾਤ ਦੇ ਅਤੇ ਕੱਲ੍ਹ ਸਵੇਰੇ 5 ਵਜੇ ਨਿਕਲਣਾ ਵਾ ਆਪਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜਾਣਾ ਵਾ ਚੰਡੀਗੜ੍ਹ ਉਹ ਗੱਡੀ 'ਚ ਨਹੀਂ ਕਰਨੀ ਹੈ ਅਤੇ ਫਿਰ ਅੱਗੇ ਉਹ ਤੁਹਾਨੂੰ ਹੁਣ ਅਗਲੇ ਲੋਕ ਪਤਾ ਲੱਗੂਗਾ ਕਿੱਥੇ ਜਾ ਰਹੇ ਹਾਂ ਲੋਕੇਸ਼ਨ ਬਹੁਤ ਵਧੀਆ ਵਾ ਬਸ ਇਹ ਕਿ ਬਾਬਾ ਮਿਹਰ ਕਰੇ ਸਭ ਜਿੱਦਾਂ ਸੋਚਿਆ ਵਾ ਉੱਦਾਂ ਹੀ ਹੋਵੇ ਸੋ ਤਿਆਰੀ ਤਾਂ ਅਸੀਂ ਫੁੱਲ ਕੀਤੀ ਹੋਈ ਆ 100% ਕਾਫੀ ਐਡਵੈਂਚਰਸ ਟ੍ਰਿਪ ਰਹਿਣ ਵਾਲਾ ਇਹ ਵਾਲਾ ਸਵੇਰੇ 11 ਵਜੇ ਦੇ ਘਰੋਂ ਨਿਕਲੇ ਹਾਂ ਅਤੇ ਰਾਤ ਦੇ 9 ਵੱਜ ਗਏ ਯਾਰ ਟੋਟਲੀ ਥੱਕ ਚੁੱਕਿਆ ਵਾਂ ਹਾਲੇ ਘਰ ਜਾ ਕੇ ਵਲੋਗ ਵੀ ਐਡਿਟ ਕਰਨਾ ਵਾ ਪੈਕਿੰਗ ਵੀ ਕਰਨੀ ਆ ਅਤੇ ਸੋਣਾ ਵੀ ਆ ਅਤੇ ਸਵੇਰੇ ਛੇਤੀ ਉੱਠਣਾ ਵੀ ਆ ਦੇਖ ਲਓ ਬੁਰੇ ਹਾਲ ਹੋਏ ਪਏ ਨੇ ਬਾਕੀ ਕੋਈ ਗੱਲ ਨਹੀਂ ਯਾਰ ਵਲੋਗ ਤੁਹਾਡੇ ਲਈ ਘੈਂਟ ਘੈਂਟ ਆਉਂਦੇ ਰਹਿਣਗੇ ਸੋ ਜੇ ਤੁਸੀਂ ਇਹਦੇ ਸਪੋਰਟ ਕਰਦੇ ਰਹੋਗੇ ਪਿਆਰ ਕਰਦੇ ਰਹੋਗੇ ਵਲੋਗਸ ਘੈਂਟ ਘੈਂਟ ਆਉਂਦੇ ਰਹਿਣਗੇ ਸੋ ਚਲੋ ਇਸ ਲੋਡ ਨੂੰ ਆਪਾਂ ਇੱਥੇ ਤੋਂ ਕਰਦੇ ਹਾਂ ਹੋਪ ਕਰਦੇ ਤੁਹਾਨੂੰ ਵਧੀਆ ਲੱਗੋ ਜੇ ਵਧੀਆ ਲੱਗਾ ਤਾਂ ਲਾਈਕ ਕਮੈਂਟ ਸ਼ੁਰੂ ਕਰ ਦਿਓ ਤਾਂ ਮਿਲਦੇ ਤੁਹਾਨੂੰ ਅਗਲੇ ਵਲੋਗ ਸਟਿਲ ਐਂਡ ਬਾਬਾ ਟੇਕ ਯਾਰ ਟੋਟਲੀ ਥੱਕ ਚੁੱਕੇ ਬੈਂਡ ਵੱਜੀ ਪਈ ਆ ਅਗਲੇ ਵਲੋਗ 'ਚ ਸਵੇਰੇ 5 ਵਜੇ ਉੱਠ ਕੇ ਤੁਹਾਨੂੰ ਮਿਲਦੇ ਹਾਂ ਰੱਬ ਰੱਖਾ ਆਹ ਕੀ ਲੱਗਾ ਯਾਰ ਪਰਨੇ 'ਤੇ